ਅਫਰੀਕਾ ਵਿੱਚ ਇੱਕ ਬਹੁਤ ਵੱਡਾ ਕ੍ਰੈਕ ਦੇਖਿਆ ਗਿਆ ਹੈ। ਇਹ ਕ੍ਰੈਕ ਕੀਨੀਆ, ਇਥੋਪੀਆ ਅਤੇ ਤੰਜ਼ਾਨੀਆ ਵਿੱਚ ਦੇਖਿਆ ਗਿਆ ਹੈ। ਵੀਡੀਓ ਫੁਟੇਜ ਅਤੇ ਡਰੋਨ ਸ਼ਾਟਸ ਵਿੱਚ ਦੇਖਿਆ ਗਿਆ ਹੈ ਕਿ ਪੂਰੇ ਕੰਟੀਨੈਂਟ ਨੂੰ ਇੱਕ ਬਹੁਤ ਲੰਮੇ ਕ੍ਰੈਕ ਨੇ ਡਿਵਾਈਡ ਕਰ ਦਿੱਤਾ ਹੈ। ਇਸ ਕ੍ਰੈਕ ਨੇ ਨਾ ਰੋਡ ਦੇਖੇ, ਨਾ ਘਰ ਦੇਖੇ, ਨਾ ਫਸਲਾਂ ਅਤੇ ਨਾ ਹੀ ਸ਼ਹਿਰ। ਇਸ ਦੇ ਕੁਝ ਹਿੱਸੇ 10 ਮੀਟਰ ਚੌੜੇ ਹਨ ਅਤੇ ਕੁਝ 2 ਮਿਲੀਮੀਟਰ ਚੌੜੇ। ਕਿਸੇ ਜਗ੍ਹਾ ਲੋਕਾਂ ਨੇ ਇਸ ਨੂੰ ਮਿੱਟੀ ਨਾਲ ਭਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਕਿਸੇ ਜਗ੍ਹਾ ਇਸ ਦੇ ਉੱਪਰ ਟੈਂਪਰੇਰੀ ਬ੍ਰਿਜ ਬਣਾ ਦਿੱਤੇ ਗਏ ਹਨ। ਲੋਕਾਂ ਦਾ ਖਿਆਲ ਸੀ ਕਿ ਨਰਮ ਮਿੱਟੀ ਕਿਸੇ ਕਾਰਨ ਧੱਸ ਗਈ ਹੈ। ਦੋਸਤੋ, ਸਵਾਗਤ ਹੈ ਤੁਹਾਡਾ ਜਾਣ ਪੰਜਾਬੀ ਚੈਨਲ ਦੀ ਇਸ ਨਵੀਂ ਵੀਡੀਓ ਸੀਕ੍ਰੇਟਸ ਆਫ ਅਫਰੀਕਾ ਪਾਰਟ 2 ਵਿੱਚ। ਅਫਰੀਕਾ ਕੰਟੀਨੈਂਟ ਜਿਸ ਤਰ੍ਹਾਂ ਦਾ ਅੱਜ ਦਿਖਾਈ ਦਿੰਦਾ ਹੈ, ਹਮੇਸ਼ਾ ਤੋਂ ਇਸ ਤਰ੍ਹਾਂ ਦਾ ਨਹੀਂ ਸੀ। ਸਾਇੰਟਿਸਟ ਦਾ ਕਹਿਣਾ ਹੈ ਕਿ ਹਰ 50 ਕਰੋੜ ਸਾਲਾਂ ਬਾਅਦ ਸਾਡੀ ਅਰਥ ਦੀਆਂ ਟੈਕਟੋਨਿਕ ਪਲੇਟਸ ਸਾਰੇ ਕੰਟੀਨੈਂਟਸ ਨੂੰ ਆਪਸ ਵਿੱਚ ਜੋੜ ਦਿੰਦੀਆਂ ਹਨ, ਜਿਸ ਨਾਲ ਇੱਕ ਵੱਡਾ ਸੁਪਰ ਕੰਟੀਨੈਂਟ ਬਣ ਜਾਂਦਾ ਹੈ। ਆਖਰੀ ਵਾਰ ਇਹ ਸੁਪਰ ਕੰਟੀਨੈਂਟ 20 ਕਰੋੜ ਸਾਲ ਪਹਿਲਾਂ ਟੁੱਟਣਾ ਸ਼ੁਰੂ ਹੋਇਆ ਸੀ, ਜਿਸ ਨੂੰ ਪੈਂਜੀਆ ਕਿਹਾ ਜਾਂਦਾ ਹੈ। ਇਸ ਐਨੀਮੇਸ਼ਨ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਸੁਪਰ ਕੰਟੀਨੈਂਟ ਟੁੱਟ ਕੇ ਅਲੱਗ-ਅਲੱਗ ਛੋਟੇ ਕੰਟੀਨੈਂਟਸ ਵਿੱਚ ਵੰਡਿਆ ਗਿਆ ਹੈ। ਵਿਗਿਆਨੀਆਂ ਦਾ ਇਹ ਦਾਅਵਾ ਅੱਜ ਪ੍ਰੂਫ ਵੀ ਹੁੰਦਾ ਹੈ, ਕਿਉਂਕਿ ਈਸਟਰਨ ਸਾਊਥ ਅਮਰੀਕਾ ਦੀ ਸ਼ੇਪ ਵੈਸਟਰਨ ਅਫਰੀਕਾ ਦੇ ਨਾਲ ਇੱਕ ਪਜ਼ਲ ਪੀਸ ਦੇ ਵਾਂਗ ਮੈਚ ਕਰਦੀ ਹੈ। ਪੈਂਜੀਆ ਦੀ ਥਿਊਰੀ ਨੂੰ ਸਾਬਤ ਕਰਨ ਲਈ ਸਾਊਥ ਅਮਰੀਕਾ ਅਤੇ ਅਫਰੀਕਾ ਦੇ ਵਿੱਚ ਮੈਸੋਸੌਰਸ ਦੇ ਫੋਸਿਲ ਮਿਲੇ ਹਨ, ਜਿਸ ਨਾਲ ਸਾਬਤ ਹੁੰਦਾ ਹੈ ਕਿ ਇਹ ਦੋਵੇਂ ਕੰਟੀਨੈਂਟ ਅੱਜ ਜੋ ਸਮੁੰਦਰਾਂ ਤੋਂ ਪਾਰ ਹਨ, ਅਸਲ ਵਿੱਚ ਕਿਸੇ ਸਮੇਂ ਇੱਕ ਹੀ ਹੋਇਆ ਕਰਦੇ ਸਨ। ਇਸ ਦੇ ਨਾਲ ਹੀ ਸਾਊਥ ਅਮਰੀਕਾ ਵਿੱਚ ਪਾਈ ਜਾਣ ਵਾਲੀ ਕਾਫੀ ਸਪੀਸੀਜ਼ ਅਫਰੀਕਾ ਦੇ ਜੰਗਲਾਂ ਵਿੱਚ ਵੀ ਪਾਈ ਜਾਂਦੀ ਹੈ। ਪਰ ਕੀ ਅਫਰੀਕਾ ਕੰਟੀਨੈਂਟ ਹਮੇਸ਼ਾ ਹੀ ਇਸ ਤਰ੍ਹਾਂ ਦਾ ਹੀ ਰਹੇਗਾ? ਨਹੀਂ, ਕੰਟੀਨੈਂਟ ਦੇ ਵੱਖ ਹੋਣ ਦਾ ਇਹ ਪ੍ਰੋਸੈਸ ਕਰੋੜਾਂ ਸਾਲਾਂ ਦਾ ਚੱਲਦਾ ਆ ਰਿਹਾ ਹੈ, ਜੋ ਅੱਜ ਤੱਕ ਚੱਲ ਰਿਹਾ ਹੈ। 2018 ਵਿੱਚ ਇਹ ਖਬਰਾਂ ਵਾਇਰਲ ਹੋਣ ਲੱਗੀਆਂ ਕਿ ਅਫਰੀਕਾ ਵਿੱਚ ਬਹੁਤ ਵੱਡਾ ਕ੍ਰੈਕ ਦੇਖਿਆ ਗਿਆ ਹੈ। ਇਸ ਬਾਰੇ ਵਿਗਿਆਨੀਆਂ ਦਾ ਕਹਿਣਾ ਹੈ ਕਿ ਅਫਰੀਕਨ ਕੰਟੀਨੈਂਟ 2 ਹਿੱਸਿਆਂ ਵਿੱਚ ਟੁੱਟ ਰਿਹਾ ਹੈ। ਪਹਿਲਾਂ ਇਹ ਸਮਝਿਆ ਜਾਂਦਾ ਸੀ ਕਿ ਈਸਟ ਅਫਰੀਕਾ ਇੱਕ ਹੀ ਟੈਕਟੋਨਿਕ ਪਲੇਟ ਦੇ ਉੱਪਰ ਖੜਾ ਹੈ, ਪਰ ਹੁਣ ਵਿਗਿਆਨੀਆਂ ਦਾ ਮੰਨਣਾ ਹੈ ਕਿ ਈਸਟ ਅਫਰੀਕਾ ਸੋਮਾਲੀਅਨ ਟੈਕਟੋਨਿਕ ਪਲੇਟ ਅਤੇ ਨਿਊਬਿਕ ਟੈਕਟੋਨਿਕ ਪਲੇਟ 2 ਹਿੱਸਿਆਂ ਵਿੱਚ ਵੰਡਿਆ ਜਾ ਰਿਹਾ ਹੈ। 1970 ਤੋਂ ਹੀ ਕੁਝ ਇਸ ਤਰ੍ਹਾਂ ਦੇ ਸਬੂਤ ਮਿਲੇ ਸਨ, ਜਿਸ ਨਾਲ ਇਹ ਪਤਾ ਚੱਲਿਆ ਸੀ ਕਿ ਅਫਰੀਕਨ ਪਲੇਟਸ ਟੁੱਟ ਰਹੀਆਂ ਹਨ। ਜੀਓਲੋਜਿਸਟ ਨੂੰ ਪਹਿਲਾਂ ਤੋਂ ਹੀ ਇਸ ਦੀ ਖਬਰ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਇੰਨੀ ਜਲਦੀ ਹੋ ਜਾਵੇਗਾ, ਤਾਂ ਕਿ ਹੁਣ ਅਫਰੀਕਾ ਵਾਕਿਆ ਹੀ 2 ਹਿੱਸਿਆਂ ਵਿੱਚ ਵੰਡਿਆ ਜਾਵੇਗਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਈਸਟ ਅਫਰੀਕਾ ਦੀ ਟੈਕਟੋਨਿਕ ਪਲੇਟ ਦਾ ਬਹੁਤ ਵੱਡਾ ਹਿੱਸਾ ਟੁੱਟ ਚੁੱਕਾ ਹੈ, ਰੈੱਡ ਸੀ ਤੋਂ ਲੈ ਕੇ ਮੋਜ਼ੰਬੀਕ ਤੱਕ। ਇਹ ਹਰ ਸਾਲ ਵਧਦਾ ਜਾ ਰਿਹਾ ਹੈ। ਇਹ ਵੀ ਹੋ ਸਕਦਾ ਹੈ ਕਿ ਇਹ ਪੂਰਾ ਹਿੱਸਾ ਅਫਰੀਕਾ ਤੋਂ ਅਲੱਗ ਹੋ ਕੇ ਇੱਕ ਵੱਖਰਾ ਆਈਲੈਂਡ ਬਣ ਜਾਵੇ, ਜਾਂ ਫਿਰ ਇਸ ਦੇ ਵਿੱਚ ਰੈੱਡ ਸੀ ਵਾਂਗ ਕੋਈ ਨਵਾਂ ਸੀ ਬਣ ਜਾਵੇ, ਜਾਂ ਫਿਰ ਇਹ ਪ੍ਰੋਸੈਸ ਇੱਥੇ ਹੀ ਰੁਕ ਜਾਵੇ। ਵਿਗਿਆਨੀਆਂ ਦਾ ਮੰਨਣਾ ਹੈ ਕਿ ਜੋ ਕੁਝ ਵੀ ਹੋਵੇਗਾ, ਇਸ ਨੂੰ ਲੱਖਾਂ ਸਾਲ ਦਾ ਸਮਾਂ ਲੱਗ ਜਾਵੇਗਾ ਅੱਗੇ ਚੱਲ ਕੇ, ਜੋ ਵੀ ਹੋਵੇ ਜਾਂ ਜਿੰਨਾ ਵੀ ਸਮਾਂ ਲੱਗੇ। ਪਰ ਅੱਜ ਅਸੀਂ ਇਸ ਪ੍ਰੋਸੈਸ ਨੂੰ, ਯਾਨੀ ਕਿ ਕੰਟੀਨੈਂਟ ਰਿਫਟ ਨੂੰ ਦੇਖ ਰਹੇ ਹਾਂ, ਇਸ ਦੇ ਆਈ ਵਿਟਨੈਸ ਹਾਂ। ਇਹ ਸਾਡੇ ਲਈ ਇੱਕ ਯਾਦ ਵੀ ਹੋ ਸਕਦੀ ਹੈ, ਅਤੇ ਇਹ ਸਾਡੇ ਲਈ ਅਹਿਸਾਸ ਹੈ ਉਹਨਾਂ ਕੁਦਰਤੀ ਸ਼ਕਤੀਆਂ ਅਤੇ ਤਾਕਤਾਂ ਦਾ ਜੋ ਜ਼ਮੀਨ ਦੇ ਹੇਠਾਂ ਰਹਿ ਕੇ ਆਪਣਾ ਕੰਮ ਕਰਦੀਆਂ ਹਨ। ਜਿਵੇਂ ਕਿ ਅਫਰੀਕਾ ਦੇ ਰੇਗਿਸਤਾਨ ਵਿੱਚ ਵਗਣ ਵਾਲੀ ਦੁਨੀਆ ਦੀ ਦੂਸਰੀ ਸਭ ਤੋਂ ਲੰਬੀ ਰਿਵਰ ਨਾਈਲ, ਜੋ ਕੁਦਰਤ ਵੱਲੋਂ ਅਫਰੀਕਾ ਨੂੰ ਦਿੱਤਾ ਹੋਇਆ ਬੇਸ਼ਕੀਮਤੀ ਤੋਹਫਾ ਹੈ। ਨਾਈਲ ਦੀ ਲੰਬਾਈ 6695 ਕਿਲੋਮੀਟਰ ਹੈ। ਇਹ ਸਾਊਥ ਅਫਰੀਕਾ ਦੇ ਯੁਗਾਂਡਾ ਤੋਂ ਸ਼ੁਰੂ ਹੋ ਕੇ ਸਹਾਰਾ ਰੇਗਿਸਤਾਨ ਦੇ ਵਿੱਚੋਂ ਦੀ ਗੁਜ਼ਰਦੀ ਹੋਈ ਇਜਿਪਟ ਦੇ ਕੋਲ ਮੈਡੀਟੇਰੀਅਨ ਸੀ ਦੇ ਵਿੱਚ ਜਾ ਕੇ ਡਿੱਗਦੀ ਹੈ। ਜਦੋਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਹਰਿਆ ਭਰਿਆ ਅਫਰੀਕਾ ਰੇਗਿਸਤਾਨ ਵਿੱਚ ਬਦਲ ਗਿਆ, ਤਾਂ ਇੱਥੇ ਵਸਣ ਵਾਲੇ ਏਸ਼ੀਅੰਟ ਅਫਰੀਕਨ ਕੋਲ ਜਿੰਦਾ ਬਚਣ ਲਈ ਸਿਰਫ ਨਾਈਲ ਦਾ ਪਾਣੀ ਹੀ ਸੀ। ਏਸ਼ੀਅੰਟ ਇਜਿਪਸ਼ੀਅਨ ਅਤੇ ਗ੍ਰੀਕਸ ਨੇ ਕਈ ਵਾਰ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਅਸਲ ਵਿੱਚ ਨਾਈਲ ਦਾ ਪਾਣੀ ਆਉਂਦਾ ਕਿੱਥੋਂ ਹੈ, ਪਰ ਇਸ ਦੀਆਂ ਸ਼ਾਖਾਵਾਂ ਇੰਨੀਆਂ ਕੰਪਲੈਕਸ ਹਨ ਕਿ ਉਹ ਇਸ ਦਾ ਪਤਾ ਨਹੀਂ ਕਰ ਪਾਏ। ਇਹ ਹੀ ਕਾਰਨ ਹੈ ਕਿ ਉਹਨਾਂ ਲੋਕਾਂ ਨੇ ਨਾਈਲ ਨੂੰ ਪੂਜਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਨਜ਼ਰ ਵਿੱਚ ਨਾਈਲ ਇੱਕ ਪਵਿੱਤਰ ਰਿਵਰ ਸੀ, ਜਿਸ ਦਾ ਸੋਰਸ ਕਿਸੇ ਨੂੰ ਪਤਾ ਨਹੀਂ ਸੀ। ਪਰ ਮਾਡਰਨ ਦੌਰ ਵਿੱਚ ਨਾਈਲ ਦਾ ਓਰੀਜਨ ਵਿੱਚ ਕਈ ਐਕਸਪੈਡੀਸ਼ਨ ਲੱਗੇ ਸਨ। ਨਾਈਲ ਆਪਣੇ ਪੂਰੇ ਸਫ਼ਰ ਦੌਰਾਨ 11 ਦੇਸ਼ਾਂ ਵਿੱਚੋਂ ਹੋ ਕੇ ਲੰਘਦੀ ਹੈ। ਇਹ ਐਮਾਜ਼ਨ ਰਿਵਰ ਤੋਂ ਸਿਰਫ 200 ਮੀਟਰ ਹੀ ਛੋਟੀ ਹੈ। ਕਿਉਂਕਿ ਅਫਰੀਕਾ ਵਿੱਚ ਆਈਸ ਏਜ ਦੇ ਸਮੇਂ ਮੌਸਮ ਖੁਸ਼ਗਵਾਰ ਹੁੰਦਾ ਹੈ, ਯਾਨੀ ਕਿ ਜਾਂ ਤਾਂ ਇੱਥੇ ਗਰਮੀ ਹੁੰਦੀ ਹੈ ਜਾਂ ਫਿਰ ਨਾਰਮਲ ਕੰਡੀਸ਼ਨ ਹੁੰਦੀ ਸੀ। ਪਰ ਆਰਕਟਿਕ ਕੰਡੀਸ਼ਨ ਇੱਥੇ ਕਦੀ ਵੀ ਨਹੀਂ ਸੀ, ਜਿਸ ਵਿੱਚ ਇਨਸਾਨਾਂ ਦਾ ਰਹਿਣਾ ਨਾਮੁਮਕਿਨ ਹੋਵੇ। ਇਸ ਕਾਰਨ ਹੀ ਇਨਸਾਨਾਂ ਦੀ ਸਭ ਤੋਂ ਪੁਰਾਣੀ ਸਿਵਲਾਈਜੇਸ਼ਨ ਦੇ ਸਬੂਤ ਵੀ ਅਫਰੀਕਾ ਤੋਂ ਹੀ ਮਿਲੇ ਹਨ, ਜਾਂ ਫਿਰ ਇਹ ਕਿਹਾ ਜਾਵੇ ਕਿ ਇਨਸਾਨਾਂ ਦੀ ਸ਼ੁਰੂਆਤ ਅਫਰੀਕਾ ਤੋਂ ਹੀ ਹੋਈ ਹੈ, ਤਾਂ ਇਹ ਗਲਤ ਨਹੀਂ ਹੋਏਗਾ। ਨਵੰਬਰ 1974 ਵਿੱਚ ਇਥੋਪੀਆ ਵਿੱਚ ਹਦਰ ਨਾਮ ਦੀ ਜਗ੍ਹਾ ਤੋਂ ਇਨਸਾਨ ਦਾ ਸਭ ਤੋਂ ਪੁਰਾਣਾ ਸਕੈਲੇਟਨ ਮਿਲ ਚੁੱਕਾ ਹੈ। ਇਹ ਢਾਂਚਾ 40% ਕੰਪਲੀਟ ਹੈ, ਜੋ 32 ਲੱਖ ਸਾਲ ਪੁਰਾਣਾ ਹੈ। ਬਹੁਤ ਸਾਰੇ ਰਿਲੀਜੀਅਸ ਵਿੱਚ ਵੀ ਇਨਸਾਨੀਅਤ ਦੀ ਸ਼ੁਰੂਆਤ ਦਾ ਜੋ ਏਰੀਆ ਦੱਸਿਆ ਗਿਆ ਹੈ,
ਉਹ ਅਫਰੀਕਾ ਹੀ ਹੈ ਅਤੇ ਸਾਇੰਟਿਫਿਕ ਐਵੀਡੈਂਸ ਤੋਂ ਇਹ ਗੱਲ ਸਾਬਤ ਹੁੰਦੀ ਹੈ ਕਿ ਹਿਊਮਨ ਸਪੀਸੀਜ਼ ਅਫਰੀਕਾ ਵਿੱਚ ਹੀ ਸਭ ਤੋਂ ਪਹਿਲਾਂ ਪੈਦਾ ਹੋਈ ਸੀ। ਦੇ ਸਹਾਰਾ ਵਿੱਚ ਐਂਡੀ ਪਲੇਟਿਓ ਨਾਮਕ ਇੱਕ ਜਗ੍ਹਾ ਹੈ ਜਿੱਥੇ ਇੱਕ ਸੀਕ੍ਰੇਟ ਬਗੀਚਾ ਹੈ। ਇਹ ਜਗ੍ਹਾ ਗਰਮ ਰੇਗਿਸਤਾਨ ਵਿੱਚ ਲੋਕਲ ਖਾਨਾਬਦੋਸ਼ਾਂ ਦੇ ਲਈ ਕਿਸੇ ਸਵਰਗ ਤੋਂ ਘੱਟ ਨਹੀਂ ਹੈ। ਹਜ਼ਾਰਾਂ ਸਾਲਾਂ ਤੋਂ ਇਹ ਜਗ੍ਹਾ ਸਹਾਰਾ ਵਿੱਚ ਸਫ਼ਰ ਕਰਨ ਵਾਲਿਆਂ ਲਈ ਇੱਕ ਸਟੋਪ ਓਵਰ ਹੈ। ਇੱਥੇ ਊਠ ਪਾਣੀ ਪੀਂਦੇ ਹਨ ਅਤੇ ਇੱਥੇ ਇਨਸਾਨਾਂ ਦੇ ਰੈਸਟ ਕਰਨ ਲਈ ਠੰਡੀਆਂ ਗਾਰਾਂ ਹਨ। ਇੱਥੇ ਗੁਫਾਵਾਂ ਵਿੱਚ ਜਗ੍ਹਾ ਜਗ੍ਹਾ ਰੌਕਸ ਆਰਟ ਦੇਖਣ ਨੂੰ ਮਿਲਦਾ ਹੈ ਜਿਸ ਵਿੱਚ ਕੌ ਸਭ ਤੋਂ ਵੱਧ ਦੇਖੀਆਂ ਜਾ ਸਕਦੀਆਂ ਹਨ। ਕਿਸੇ ਸਮੇਂ ਇੱਥੇ ਗਾਵਾਂ ਦੇ ਖਾਣ ਲਈ ਹਰੇ ਘਾਹ ਦੇ ਮੈਦਾਨ ਹੋਣਗੇ, ਪਰ ਅੱਜ ਇੱਥੇ ਊਠ ਤੋਂ ਬਿਨਾਂ ਕਿਸੇ ਹੋਰ ਜਾਨਵਰ ਦਾ ਚੱਲਣਾ ਫਿਰਨਾ ਵੀ ਮੁਸ਼ਕਲ ਹੈ। 1940 ਤੱਕ ਇੱਥੇ ਅਫਰੀਕਨ ਲਾਇਨ ਵੀ ਹੁੰਦੇ ਸਨ, ਪਰ ਅੱਜ ਅਫਰੀਕਨ ਲਾਇਨ ਖਤਮ ਹੋ ਚੁੱਕੇ ਹਨ। ਇੱਥੇ ਛੁਪੇ ਹੋਏ ਬਗੀਚੇ ਵਿੱਚ ਕੁਝ ਕਰੋਕੋਡਾਇਲ ਪਾਣੀ ਦੇ ਕਿਨਾਰੇ ਰਹਿੰਦੇ ਹਨ, ਪਰ ਸਵਾਲ ਇਹ ਹੈ ਕਿ ਇਹ ਕਰੋਕੋਡਾਇਲ ਤਾਂ ਇੰਨਾ ਲੰਮਾ ਸਫ਼ਰ ਨਹੀਂ ਕਰ ਸਕਦੇ, ਫਿਰ ਉਹ ਸਹਾਰਾ ਦੇ ਵਿੱਚੋਂ ਵਿੱਚ ਆਏ ਕਿਵੇਂ? ਐਕਸਪਰਟ ਦਾ ਮੰਨਣਾ ਹੈ ਕਿ ਇਹ ਅਫਰੀਕਨ ਕਰੋਕੋਡਾਇਲ ਦੀ ਨਸਲ ਹੈ ਜੋ ਖਾਸ ਕਿਸੇ ਹੋਰ ਜਗ੍ਹਾ ਤੋਂ ਨਹੀਂ ਆਈ, ਬਲਕਿ ਇਹ ਹਜ਼ਾਰਾਂ ਸਾਲਾਂ ਤੋਂ ਇੱਥੇ ਹੈ। ਅੱਜ ਇੱਥੇ ਗਿਣੇ ਚੁਣੇ ਹੀ ਮਗਰਮੱਛ ਰਹਿੰਦੇ ਹਨ ਅਤੇ ਉਹ ਵੀ ਹੌਲੀ-ਹੌਲੀ ਖਤਮ ਹੋ ਰਹੇ ਹਨ। ਸਹਾਰਾ ਦੀ ਅਨਲਿਮਿਟਿਡ ਰੇਤ ਦੇਖਣ ਨੂੰ ਤਾਂ ਬਿਲਕੁਲ ਬੇਕਾਰ ਲੱਗਦੀ ਹੈ, ਨਾ ਤਾਂ ਇਹ ਕੰਸਟਰਕਸ਼ਨ ਵਿੱਚ ਕੰਮ ਆਉਂਦੀ ਹੈ ਅਤੇ ਨਾ ਹੀ ਇਸ ਦਾ ਕੋਈ ਹੋਰ ਫਾਇਦਾ ਹੈ। ਅਸਲ ਵਿੱਚ ਇਹ ਸਹਾਰਾ ਦੀ ਰੇਤ ਹੀ ਹੈ ਜੋ 4000 ਕਿਲੋਮੀਟਰ ਦੂਰ ਐਮਾਜ਼ਨ ਰੇਨ ਫੋਰੈਸਟ ਦੇ ਅੰਦਰ ਸਾਹ ਭਰਦੀ ਹੈ। ਹਰ ਸਾਲ ਕਰੋੜਾਂ ਟਨ ਰੇਤ ਹਵਾ ਦੇ ਨਾਲ ਮਿਲ ਕੇ ਸਮੁੰਦਰ ਪਾਰ ਸਾਊਥ ਅਮਰੀਕਾ ਵਿੱਚ ਜਾ ਕੇ ਡਿੱਗਦੀ ਹੈ। ਇਸ ਰੇਤ ਵਿੱਚ ਮੌਜੂਦ ਫਾਸਫੋਰਸ ਸਿਰਫ 0.08% ਹੈ, ਪਰ ਐਕਸਪਰਟ ਦਾ ਮੰਨਣਾ ਹੈ ਕਿ ਇਹ ਐਮਾਜ਼ਨ ਰੇਨ ਫੋਰੈਸਟ ਦੇ ਫਾਸਫੋਰਸ ਲੈਵਲ ਨੂੰ ਮੇਨਟੇਨ ਰੱਖਣ ਲਈ ਕਾਫੀ ਹੈ। ਜੇਕਰ ਇਹ ਫਾਸਫੋਰਸ ਐਮਾਜ਼ਨ ਰੇਨ ਫੋਰੈਸਟ ਨੂੰ ਨਾ ਮਿਲੇ ਤਾਂ ਇੱਥੋਂ ਦੀ ਜ਼ਮੀਨ ਵਿੱਚ ਫਾਸਫੋਰਸ ਦੀ ਕਮੀ ਹੋ ਜਾਵੇਗੀ। ਨਵੇਂ ਪਲਾਂਟਸ ਅਤੇ ਦਰਖਤ ਉਗਣਾ ਬੰਦ ਹੋ ਜਾਣਗੇ, ਜਿਸ ਨਾਲ ਹੌਲੀ-ਹੌਲੀ ਐਮਾਜ਼ਨ ਰੇਨ ਫੋਰੈਸਟ ਖਤਮ ਹੋ ਜਾਵੇਗਾ। ਅਫਰੀਕਾ ਦੇ ਸੋਮਾਲੀਆ ਦੀ ਕੈਪੀਟਲ ਮੋਗਾਟਿਸੂ ਦੁਨੀਆ ਦਾ ਸਭ ਤੋਂ ਖਤਰਨਾਕ ਸ਼ਹਿਰ ਮੰਨਿਆ ਜਾਂਦਾ ਹੈ। ਅਫਰੀਕਾ ਦੀ ਆਬਾਦੀ 1.5 ਅਰਬ ਹੈ, ਪਰ ਬਦਕਿਸਮਤੀ ਨਾਲ ਇੱਥੋਂ ਦੀ 40% ਪਾਪੂਲੇਸ਼ਨ ਇਲਿਟਰੇਟ ਹੈ। ਉਹਨਾਂ ਨੂੰ ਨਾ ਤਾਂ ਪੜ੍ਹਨਾ ਆਉਂਦਾ ਹੈ ਅਤੇ ਨਾ ਹੀ ਲਿਖਣਾ। ਪਰ ਦੂਸਰੀ ਸਾਈਡ ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਆਂ ਵਿੱਚੋਂ ਇੱਕ ਯੂਨੀਵਰਸਿਟੀ ਅਫਰੀਕਾ ਵਿੱਚ ਹੀ ਹੁੰਦੀ ਸੀ। ਮਾਲੀ ਦੇਸ਼ ਦੇ ਸ਼ਹਿਰ ਟਿੰਬਕਟੂ ਵਿੱਚ ਇਹ ਯੂਨੀਵਰਸਿਟੀ 800-900 ਸਾਲ ਪੁਰਾਣੀ ਸੀ। ਉਸ ਸਮੇਂ ਇਸ ਵਿੱਚ 25000 ਸਟੂਡੈਂਟ ਪੜ੍ਹਦੇ ਸਨ। ਸੀਕ੍ਰੇਟਸ ਆਫ ਅਫਰੀਕਾ ਦੇ ਪਾਰਟ 3 ਵਿੱਚ ਅਸੀਂ ਦੇਖਾਂਗੇ ਅਫਰੀਕਾ ਦੇ ਕਾਲੇ ਜਾਦੂ ਬਾਰੇ। ਇਸ ਦੇ ਨਾਲ ਅਸੀਂ ਦੇਖਾਂਗੇ ਕਿ ਅਫਰੀਕਨ ਕੰਟੀਨੈਂਟ ਸਾਈਜ਼ 'ਚ ਇੰਨਾ ਵੱਡਾ ਹੋਣ ਕਰਕੇ ਵਰਲਡ ਮੈਪ ਤੇ ਇੰਨਾ ਛੋਟਾ ਕਿਉਂ ਦਿਸਦਾ ਹੈ ਅਤੇ ਅਫਰੀਕਾ ਦੇ ਕੁਝ ਹੋਰ ਸੀਕ੍ਰੇਟਸ ਬਾਰੇ। ਵੀਡੀਓ ਦੇਖਣ ਲਈ ਥੈਂਕ ਯੂ ਵੈਰੀ ਮਚ। ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਸੀਕ੍ਰੇਟਸ ਆਫ ਅਫਰੀਕਾ ਦੇ ਪਾਰਟ 3 ਵਿੱਚ।